ਵੈਬ ਇਕਨੋਮਿਕਸ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ। ਤੁਸੀਂ ਬਹੁਤ ਵਾਰ ਨਿਊਜ਼ਪੇਪਰਸ ਵਿੱਚ ਪੜ੍ਹਿਆ ਹੋਏਗਾ ਕਿ FATF ਨੇ ਪਾਕਿਸਤਾਨ ਨੂੰ ਗ੍ਰੇ ਲਿਸਟਡ ਕਰ ਦਿੱਤਾ, ਉਸ ਨੂੰ ਬਲੈਕ ਲਿਸਟਡ ਹੋਣ ਤੋਂ ਉਹਦੇ 3 ਫਰੈਂਡਲੀ ਨੇਸ਼ਨਸ ਨੇ ਸੇਵ ਕਰ ਲਿਆ। ਸੋ ਦੇਖਦੇ ਹਾਂ ਅੱਜ ਦੇ ਲੈਕਚਰ ਵਿੱਚ ਕਿ FATF ਕੀ ਹੈ, ਬਲੈਕ ਲਿਸਟ ਐਂਡ ਗ੍ਰੇ ਲਿਸਟ ਕੀ ਨੇ। ਜਦੋਂ ਕਿਸੇ ਕੰਟਰੀ ਦਾ ਨਾਮ ਬਲੈਕ ਲਿਸਟਡ ਜਾਂ ਗ੍ਰੇ ਲਿਸਟਡ ਹੋ ਜਾਂਦਾ ਤਾਂ ਉਹਦੇ ਇਕੋਨਮੀ ਤੇ ਕੀ ਇਫੈਕਟ ਪੈਂਦਾ ਹੈ। ਇਹ ਸਭ ਜਾਣਨ ਤੋਂ ਪਹਿਲਾਂ ਜਾਣਦੇ ਹਾਂ ਕਿ FATF ਕੀ ਹੈ। FATF ਦੀ ਫੁੱਲ ਫਾਰਮ ਹੈ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ। ਇਸ ਦਾ ਜੋ ਫ੍ਰੈਂਚ ਨੇਮ ਹੈ ਗਰੁੱਪ ਡੀ ਐਕਸ਼ਨ ਫਾਈਨਾਂਸਰੀ, ਇਸ ਨੂੰ ਉਸ ਨਾਮ ਨਾਲ ਵੀ ਜਾਣਿਆ ਜਾਂਦਾ। ਇਸ ਦਾ ਹੈੱਡਕੁਆਟਰ ਪੈਰਿਸ ਫਰਾਂਸ ਵਿੱਚ ਹੈ। ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ ਜਿਸ ਨੂੰ ਜੁਲਾਈ 1989 ਵਿੱਚ ਇਸਟੈਬਲਿਸ਼ ਕੀਤਾ ਗਿਆ, ਫਾਊਂਡ ਹੋਈ ਸੀ ਜੁਲਾਈ 1989 ਵਿੱਚ। ਜੋ G7 ਕੰਟਰੀਜ਼ ਨੇ, ਗਰੁੱਪ 7 ਕੰਟਰੀਜ਼ ਨੇ, ਉਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ ਕਿ ਮਨੀ ਲਾਂਡਰਿੰਗ ਨੂੰ ਰੋਕਣ ਲਈ, ਬਲੈਕ ਮਨੀ ਨੂੰ ਘੱਟ ਕਰਨ ਲਈ, ਮਨੀ ਦਾ ਗਲਤ ਯੂਜ਼ ਰੋਕਣ ਲਈ ਇੱਕ ਇਨੀਸ਼ੀਏਟਿਵ ਲਿਆ ਜਾਏ। ਉਹਨਾਂ ਕੰਟਰੀਜ਼ 'ਤੇ ਨਿਗਰਾਨੀ ਰੱਖੀ ਜਾਏ ਜਿਨ੍ਹਾਂ ਵਿੱਚ ਬਲੈਕ ਮਨੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਉਹ ਟੈਰਰਿਜ਼ਮ ਨੂੰ ਫੰਡ ਕਰਦੇ ਨੇ। ਸੋ ਉਹਨਾਂ ਕੰਟਰੀਜ਼ 'ਤੇ ਨਿਗਰਾਨੀ ਰੱਖਣ ਲਈ FATF ਦਾ ਇਨੀਸ਼ੀਏਟਿਵ ਲਿਆ ਗਿਆ। FATF ਇੱਕ ਪਾਲਿਸੀ ਮੇਕਿੰਗ ਬੋਡੀ ਹੈ, ਮਤਲਬ ਇਹ ਮੈਂਬਰ ਕੰਟਰੀਜ਼ ਨੂੰ ਇੰਸਟਰਕਸ਼ਨਸ ਦਿੰਦੀ ਹੈ, ਪਾਲਿਸੀਜ਼ ਬਣਾਉਂਦੀ ਹੈ, ਉਹਨਾਂ ਨੂੰ ਰਿਸਟ੍ਰਿਕਟ ਕਰਦੀ ਹੈ ਕਿ ਤੁਸੀਂ ਕਿੰਨਾ ਫੰਡ ਦੇਣਾ ਹੈ, ਕਿਸ ਚੀਜ਼ ਨੂੰ ਦੇਣਾ ਹੈ, ਮਨੀ ਤੁਹਾਡੀ ਕਿਸ ਤਰ੍ਹਾਂ ਯੂਜ਼ ਹੋਏਗੀ, ਕੋਈ ਅਗਰ ਗਲਤ ਕੰਮ ਹੋਏਗਾ ਤਾਂ ਕਿਸ ਤਰ੍ਹਾਂ ਇਕੋਨਮੀ 'ਤੇ ਇਫੈਕਟ ਕਰੇਗਾ FATF ਦਾ ਗ੍ਰੇ ਲਿਸਟ ਹੋਣਾ ਅਤੇ ਬਲੈਕ ਲਿਸਟ ਹੋਣਾ। ਸੋ ਇੱਕ ਪਾਲਿਸੀ ਮੇਕਿੰਗ ਬੋਡੀ ਹੈ। 2001 ਵਿੱਚ ਇਹਨਾਂ ਨੇ ਆਪਣੇ ਕੰਮਾਂ ਨੂੰ ਐਕਸਪੈਂਡ ਕਰ ਦਿੱਤਾ। ਉਸ ਟਾਈਮ ਇਹਨਾਂ ਨੇ ਟੈਰਰਿਜ਼ਮ ਫੰਡਿੰਗ ਨੂੰ ਐਡ ਕੀਤਾ। 2001 ਵਿੱਚ ਇਨੀਸ਼ੀਏਟਿਵ ਲਿਆ ਗਿਆ ਕਿ ਟੈਰਰਿਜ਼ਮ ਨੂੰ ਘੱਟ ਕਰਨ ਲਈ, ਟੈਰਰਿਜ਼ਮ ਨੂੰ ਰੋਕਣ ਲਈ ਅਗਰ ਉਸ ਨੂੰ ਫੰਡ ਹੀ ਨਾ ਦਿੱਤਾ ਜਾਏ, ਇੱਕ ਤਾਂ ਉਹਦੇ ਨਾਲ ਮਨੀ ਦਾ ਯੂਜ਼ ਵਧੀਆ ਕੰਮਾਂ ਵਿੱਚ ਹੋ ਸਕੇਗਾ, ਵੈਲਫੇਅਰ ਲਈ ਹੋ ਸਕੇਗਾ, ਗਲਤ ਯੂਜ਼ ਨਹੀਂ ਹੋਏਗਾ। ਦੂਸਰਾ, ਟੈਰਰਿਜ਼ਮ ਨੂੰ ਘੱਟ ਕੀਤਾ ਜਾਏਗਾ। ਅਗਰ ਟੈਰਰਿਜ਼ਮ ਨੂੰ ਫੰਡਿੰਗ ਹੀ ਨਹੀਂ ਹੋਏਗੀ, ਅਗਰ ਉਸ ਨੂੰ ਫੰਡ ਹੀ ਨਹੀਂ ਮਿਲਣਗੇ ਤਾਂ ਟੈਰਰਿਜ਼ਮ ਬਹੁਤ ਘੱਟ ਜਾਏਗਾ। ਸੋ ਇਹ ਹੈ FATF ਦਾ ਮੇਨ ਆਬਜੈਕਟਿਵ ਕਿ ਮਨੀ ਲਾਂਡਰਿੰਗ ਨੂੰ ਰੋਕਣਾ, ਚਾਹੇ ਉਹ ਬਲੈਕ ਮਨੀ ਹੈ, ਟੈਕਸ ਇਵੇਜਨ ਹੈ ਜਾਂ ਕਿਸੇ ਹੋਰ ਗਲਤ ਕੰਮ ਲਈ ਮਨੀ ਦਾ ਅਗਰ ਯੂਜ਼ ਕੋਈ ਕੰਟਰੀ ਕਰ ਰਹੀ ਹੈ, ਫੋਰਨ ਬੈਂਕਸ ਵਿੱਚ ਜਮ੍ਹਾਂ ਕਰਵਾ ਰਹੀ ਹੈ ਬਲੈਕ ਮਨੀ ਨੂੰ, ਤਾਂ ਉਹ ਸਾਰੀਆਂ ਚੀਜ਼ਾਂ 'ਤੇ ਨਿਗਰਾਨੀ ਰੱਖਣ ਲਈ FATF ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਬਣਾਈ ਗਈ ਹੈ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਇਹਦੀ ਕਰੰਟ ਬੇਸਿਕ ਇਨਫੋਰਮੇਸ਼ਨ ਕੀ ਹੈ। ਇਸ ਦਾ ਹੈੱਡਕੁਆਟਰ ਪੈਰਿਸ ਫਰਾਂਸ ਵਿੱਚ ਹੈ। ਫਿਲਹਾਲ ਇਸ ਦੇ 39 ਮੈਂਬਰ ਕੰਟਰੀਜ਼ ਨੇ। ਜੋ ਇਹਦੀ ਆਫੀਸ਼ੀਅਲ ਲੈਂਗੁਏਜ ਹੈ ਉਹ ਫ੍ਰੈਂਚ ਐਂਡ ਇੰਗਲਿਸ਼ ਹੈ, ਯਾਨੀ ਕਿ ਜੋ ਆਫੀਸ਼ੀਅਲ ਕੰਮ ਨੇ ਉਹ ਫ੍ਰੈਂਚ ਅਤੇ ਇੰਗਲਿਸ਼ ਦੋਨਾਂ ਵਿੱਚ ਕੀਤੇ ਜਾ ਸਕਦੇ ਨੇ। ਫਿਲਹਾਲ ਜੋ ਇਹਨਾਂ ਦੇ ਪ੍ਰੈਜ਼ੀਡੈਂਟ ਨੇ ਉਹ ਜ਼ਿਆਮਿਨ ਲੀ ਨੇ। ਇਹ ਐਫੀਲੇਟਿਡ ਹੈ ਕਿ ਕਈ ਤਰ੍ਹਾਂ ਦੇ ਗਰੁੱਪਸ ਤੋਂ ਐਫੀਲੇਟਿਡ ਹੈ, ਜਿਨ੍ਹਾਂ ਵਿੱਚੋਂ ਮੇਨ ਜੋ 3 ਇੰਪੋਰਟੈਂਟ ਨੇ ਉਹ ਹੈ ਏਸ਼ੀਆ ਪੈਸੀਫਿਕ ਗਰੁੱਪ ਔਨ ਮਨੀ ਲਾਂਡਰਿੰਗ, ਕੈਰੇਬੀਅਨ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਐਂਡ the Council of Europe Committee of Experts on the Evaluation of Anti-Money Laundering Measures and the Financing Terrorism etc. ਇਸ ਤਰ੍ਹਾਂ ਦੇ ਜੋ ਇਹ ਗਰੁੱਪਸ ਬਣੇ ਹੋਏ ਨੇ, ਜੋ ਅਲੱਗ-ਅਲੱਗ ਕੰਟਰੀਜ਼ ਨੇ ਬਣਾਏ ਹੋਏ ਨੇ ਮਨੀ ਲਾਂਡਰਿੰਗ ਨੂੰ ਲੈ ਕੇ, ਉਹਨਾਂ ਤੋਂ ਇਹ ਐਫੀਲੇਟਿਡ ਹੈ। ਇੰਡੀਆ ਨੇ 2010 ਵਿੱਚ FATF ਦੀ ਮੈਂਬਰਸ਼ਿਪ ਲਈ। ਨੈਕਸਟ ਜੋ ਇੰਪੋਰਟੈਂਟ ਟੌਪਿਕ ਹੈ, ਸਭ ਤੋਂ ਇੰਪੋਰਟੈਂਟ ਟੌਪਿਕ ਹੈ ਉਹ ਬਲੈਕ ਲਿਸਟ ਐਂਡ ਗ੍ਰੇ ਲਿਸਟ। ਬਲੈਕ ਲਿਸਟ ਐਂਡ ਗ੍ਰੇ ਲਿਸਟ ਕੀ ਹੈ, ਕਿਹੜੀਆਂ ਕੰਟਰੀਜ਼ ਕਰੰਟਲੀ ਬਲੈਕ ਲਿਸਟ ਐਂਡ ਗ੍ਰੇ ਲਿਸਟ ਦੀਆਂ ਮੈਂਬਰਸ ਨੇ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਬਲੈਕ ਲਿਸਟ ਐਂਡ ਗ੍ਰੇ ਲਿਸਟ ਕੀ ਹੈ। 2000 ਵਿੱਚ ਪੂਰੇ 2000 ਈਅਰ ਵਿੱਚ FATF ਨੇ ਮੇਨਟੇਨ ਕਰਨੀ ਸ਼ੁਰੂ ਕਰ ਦਿੱਤੀ FATF ਬਲੈਕ ਲਿਸਟ ਐਂਡ FATF ਗ੍ਰੇ ਲਿਸਟ। ਕਰੰਟ ਜੋ ਲਿਸਟ ਨੇ ਇਹ ਇਸ਼ੂ ਕੀਤੀਆਂ ਗਈਆਂ 21 ਫੈਬਰਰੀ 2020 ਨੂੰ। ਬਲੈਕ ਲਿਸਟ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਸ ਨੂੰ ਫਾਰਮਲੀ ਕਾਲ ਫॉर ਐਕਸ਼ਨ ਵੀ ਕਿਹਾ ਜਾਂਦਾ ਹੈ। ਜੋ ਪਹਿਲੀ ਬਲੈਕ ਲਿਸਟ ਇਸ਼ੂ ਕੀਤੀ ਗਈ 2000 ਵਿੱਚ 15 ਕੰਟਰੀਜ਼ ਨੂੰ ਲਿਆ ਗਿਆ। 15 ਕੰਟਰੀਜ਼ ਜੋ ਇਨੀਸ਼ੀਅਲ ਸੀ ਜਿਨ੍ਹਾਂ ਨੂੰ ਬਲੈਕ ਲਿਸਟ ਵਿੱਚ ਰੱਖਿਆ ਗਿਆ। ਫਿਲਹਾਲ ਜੋ ਨਾਰਥ ਕੋਰੀਆ ਐਂਡ ਈਰਾਨ ਹੈ ਉਹ ਉਹਨਾਂ ਨੂੰ ਬਲੈਕ ਲਿਸਟ ਵਿੱਚ ਰੱਖਿਆ ਗਿਆ ਹੈ। ਬਲੈਕ ਲਿਸਟ ਤੋਂ ਪਹਿਲਾਂ ਕੰਟਰੀਜ਼ ਨੂੰ ਗ੍ਰੇ ਲਿਸਟ ਵਿੱਚ ਕੀਤਾ ਜਾਂਦਾ ਹੈ। ਹੁਣ ਦੇਖਦੇ ਹਾਂ ਕਿ ਬਲੈਕ ਲਿਸਟ ਕੀ ਹੈ। ਜਦੋਂ FATF ਨੂੰ ਲੱਗਦਾ ਹੈ ਕਿ ਜੋ ਮਨੀ ਲਾਂਡਰਿੰਗ ਦੀਆਂ ਪੋਲਿਸੀਜ਼ ਨੇ ਕੋਈ ਕੰਟਰੀ ਉਹਨਾਂ ਨੂੰ ਫੋਲੋ ਨਹੀਂ ਕਰ ਰਹੀ ਹੈ, ਉੱਥੇ ਮਨੀ ਲਾਂਡਰਿੰਗ ਹੋ ਰਹੀ ਹੈ, ਬਲੈਕ ਮਨੀ ਹੈ, ਟੈਕਸ ਇਵੇਜਨ ਹੈ, ਟੈਰਰਿਜ਼ਮ ਫੰਡ ਕੀਤਾ ਜਾ ਰਿਹਾ ਹੈ, ਤਾਂ ਉਸ ਟਾਈਮ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਗ੍ਰੇ ਲਿਸਟ ਵਿੱਚ ਮੈਂਸ਼ਨ ਕਰਦੀ ਹੈ। ਉਹਨਾਂ ਨੂੰ ਰਿਸਟ੍ਰਿਕਟ ਕਰਦੀ ਹੈ ਕਿ ਤੁਸੀਂ ਇਹ ਮੈਜਰਸ ਸਾਨੂੰ ਦਿਓ, ਚੈੱਕ ਕਰੋ, ਆਪਣੀ ਪੋਲਿਸੀਜ਼ ਨੂੰ ਕਰੈਕਟ ਕਰੋ ਕਿ ਜੋ ਮਨੀ ਹੈ ਉਸਦਾ ਯੂਜ਼ ਸਹੀ ਤਰੀਕੇ ਨਾਲ ਹੋਏ, ਮਨੀ ਲਾਂਡਰਿੰਗ ਨੂੰ ਘਟਾਇਆ ਜਾਏ। ਅਗਰ ਉਹ ਫਿਰ ਵੀ ਉਹਨਾਂ ਗੱਲਾਂ ਨੂੰ ਨਹੀਂ ਮੰਨਦੇ, ਆਪਣੇ ਪੋਲਿਸੀਜ਼ ਨੂੰ ਸੈੱਟ ਨਹੀਂ ਕਰਦੇ, ਤਾਂ ਉਹਨਾਂ ਨੂੰ ਬਲੈਕ ਲਿਸਟਡ ਕਰ ਦਿੱਤਾ ਜਾਂਦਾ ਹੈ। ਬਲੈਕ ਲਿਸਟ ਤੋਂ ਬਚਣ ਲਈ
3 ਮੈਂਬਰ ਕੰਟਰੀਜ਼ ਦੀ ਜੋ ਵੋਟ ਹੈ ਉਹ ਉਸ ਕੰਟਰੀ ਦੇ ਫੇਵਰ ਵਿੱਚ ਹੋਣੀ ਚਾਹੀਦੀ ਹੈ ਜਿਸ ਨੂੰ ਬਲੈਕ ਲਿਸਟ ਵਿੱਚ ਕਰਨ ਬਾਰੇ ਸੋਚਿਆ ਜਾ ਰਿਹਾ ਹੈ। ਫਿਲਹਾਲ ਨਾਰਥ ਕੋਰੀਆ ਐਂਡ ਈਰਾਨ ਨੂੰ ਜੋ ਹੈ ਬਲੈਕ ਲਿਸਟ ਕੀਤਾ ਗਿਆ ਹੈ। ਇਹਨਾਂ ਨੂੰ ਹਾਈ ਰਿਸਕ ਕੰਟਰੀਜ਼ ਵੀ ਕਿਹਾ ਜਾਂਦਾ ਹੈ। ਹੁਣ ਬਲੈਕ ਲਿਸਟ ਹੋਣ ਦਾ ਇਕੋਨਮੀ 'ਤੇ ਕੀ ਇਫੈਕਟ ਪੈਂਦਾ? ਅਗਰ ਕਿਸੇ ਇਸ ਦਾ ਕੋਈ ਡਾਇਰੈਕਟਲੀ ਇਫੈਕਟ ਨਹੀਂ ਹੈ। ਅਗਰ ਕਿਸੇ ਕੰਟਰੀ ਨੂੰ ਬਲੈਕ ਲਿਸਟ ਵਿੱਚ ਮੈਂਸ਼ਨ ਕਰ ਦਿੱਤਾ ਜਾਂਦਾ ਹੈ ਤਾਂ IMF, IBRD, ਵਰਲਡ ਬੈਂਕ ਹੈ ਜੋ ਇਹਨਾਂ ਨੂੰ ਫੰਡਸ ਨਹੀਂ ਦੇਣਗੇ, ਲੋਨ ਕ੍ਰੀਏਟ ਨਹੀਂ ਕਰਨਗੇ, ਲੋਨ ਜਨਰੇਟ ਨਹੀਂ ਕਰਨਗੇ, ਬਹੁਤ ਘੱਟ, ਕਿਉਂਕਿ ਹਾਈ ਰਿਸਕ ਕੰਟਰੀਜ਼ ਨੇ। ਅਗਰ ਇਹਨਾਂ ਨੂੰ ਲੋਨਸ ਦਿੱਤੇ ਜਾਣਗੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਇਹ ਗਲਤ ਕੰਮਾਂ ਵਿੱਚ ਯੂਜ਼ ਕਰ ਰਹੇ ਨੇ, ਮਨੀ ਲਾਂਡਰਿੰਗ ਹੋ ਰਹੀ ਹੈ, ਉਸ ਟੈਰਰਿਜ਼ਮ ਨੂੰ ਫੰਡ ਕੀਤਾ ਜਾ ਰਿਹਾ। ਸੋ ਇਹਨਾਂ ਨੂੰ ਉਹ ਜੋ ਫੰਡਸ ਨੇ ਉਹ ਬਹੁਤ ਘੱਟ ਜਨਰੇਟ ਹੋਣਗੇ। ਜੋ ਨੇਸ਼ਨਸ ਨੇ ਉਹ ਇਹਨਾਂ ਨੂੰ ਫਰੈਂਡਸ਼ਿਪ ਲਈ ਇਹਨਾਂ ਦੀ ਫਰੈਂਡਸ਼ਿਪ ਅਸੈਪਟ ਨਹੀਂ ਕਰਨਗੇ। ਜੋ ਉਹਨਾਂ ਦੇ ਡੈਬਿਟ ਕ੍ਰੈਡਿਟ ਨੇ ਉਹ ਬਹੁਤ ਘੱਟ ਜਾਣਗੇ। ਨੈਕਸਟਲੀ ਗ੍ਰੇ ਲਿਸਟ ਕੀ ਹੈ? ਗ੍ਰੇ ਲਿਸਟ ਨੂੰ ਫਾਰਮਲੀ ਜੁਰਿਸਡਿਕਸ਼ਨ ਅੰਡਰ ਇਨਕਰੀਜ਼ਡ ਮੋਨੀਟਰਿੰਗ ਵੀ ਕਿਹਾ ਜਾਂਦਾ ਹੈ। ਮਤਲਬ ਕਿ ਮੋਨੀਟਰ ਕੀਤਾ ਜਾਂਦਾ ਹੈ ਕਿ ਉਹਨਾਂ ਦੀ ਪਾਲਿਸੀਜ਼ ਕਿਸ ਤਰ੍ਹਾਂ ਦੀਆਂ ਨੇ। ਸਭ ਤੋਂ ਪਹਿਲਾਂ ਕੰਟਰੀਜ਼ ਨੂੰ ਗ੍ਰੇ ਲਿਸਟ ਵਿੱਚ ਮੈਂਸ਼ਨ ਕੀਤਾ ਜਾਂਦਾ। ਉਹਨਾਂ ਨੂੰ ਆਪਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਸਮਝਾਇਆ ਜਾਂਦਾ ਹੈ ਕਿ ਤੁਸੀਂ ਆਪਣੀ ਪਾਲਿਸੀਜ਼ ਨੂੰ ਸੈੱਟ ਕਰੋ। ਪਾਕਿਸਤਾਨ ਨੂੰ ਵੀ ਜੋ ਰੀਸੈਂਟ ਜੋ ਮੀਟਿੰਗ ਹੋਈ ਹੈ FATF ਦੀ, ਪਾਕਿਸਤਾਨ ਨੂੰ ਬਲੈਕ ਲਿਸਟਡ ਕਰਨ ਬਾਰੇ ਸੋਚਿਆ ਜਾ ਰਿਹਾ ਸੀ। ਪਾਕਿਸਤਾਨ ਫਿਲਹਾਲ ਗ੍ਰੇ ਲਿਸਟਡ ਹੈ, ਪਰ ਜੋ ਉਸਦੇ 3 ਫਰੈਂਡਲੀ ਨੇਸ਼ਨਸ ਨੇ ਮਲੇਸ਼ੀਆ, ਟਰਕੀ ਐਂਡ ਚਾਈਨਾ, ਇਹਨਾਂ ਨੇ ਉਸ ਦੀ ਫੇਵਰ ਵਿੱਚ ਵੋਟ ਕਰਕੇ ਉਸ ਨੂੰ ਬਲੈਕ ਲਿਸਟਡ ਹੋਣ ਤੋਂ ਬਚਾ ਲਿਆ। ਅਗਰ ਉਸ ਨੂੰ ਬਲੈਕ ਲਿਸਟਡ ਕਰ ਦਿੱਤਾ ਜਾਂਦਾ ਤਾਂ ਉਸ ਨੂੰ IMF ਤੋਂ ਲੋਨਸ, IBRD ਤੋਂ ਲੋਨਸ ਜਾਂ ਫੰਡਸ ਲੈਣੇ ਬਹੁਤ ਮੁਸ਼ਕਿਲ ਹੋ ਜਾਂਦੇ। ਆਪਾਂ ਸਾਰੇ ਜਾਣਦੇ ਹਾਂ ਕਿ ਪਾਕਿਸਤਾਨ ਕਿਸ ਤਰ੍ਹਾਂ ਟੈਰਰਿਜ਼ਮ ਨੂੰ ਫੰਡ ਕਰਦਾ ਹੈ। ਸੋ ਇਹ ਜੋ ਚੀਜ਼ਾਂ ਨੇ ਇਹ ਬਹੁਤ ਇੰਪੋਰਟੈਂਟ ਨੇ ਕਿ ਉਹ ਕਿਸ ਤਰ੍ਹਾਂ ਖੁਦ ਨੂੰ ਸੇਵ ਕਰ ਰਿਹਾ ਹੈ। ਉਸਦੇ ਜੋ 3 ਫਰੈਂਡਲੀ ਨੇਸ਼ਨਸ ਨੇ ਉਸ ਨੂੰ ਵਾਰ-ਵਾਰ ਬਲੈਕ ਲਿਸਟਡ ਹੋਣ ਤੋਂ ਬਚਾ ਰਹੇ ਨੇ। ਅਗਰ ਉਸ ਨੂੰ ਬਲੈਕ ਲਿਸਟਡ ਕਰ ਦਿੱਤਾ ਜਾਂਦਾ, ਉਸ ਨੂੰ ਫੰਡਸ ਨਹੀਂ ਮਿਲਣਗੇ, ਲੋਨਸ ਨਹੀਂ ਮਿਲਣਗੇ, ਤਾਂ ਹੋ ਸਕਦਾ ਹੈ ਕਿ ਟੈਰਰਿਜ਼ਮ ਨੂੰ ਬਹੁਤ ਹੱਦ ਤੱਕ ਘਟਾਇਆ ਜਾ ਸਕੇਗਾ। ਫਿਲਹਾਲ ਜੋ ਮੇਨ ਕੰਟਰੀਜ਼ ਨੇ ਉਹਨੇ ਐਲਬੇਨੀਆ, ਦ ਬਾਹਾਮਾਸ, ਬੋਤਸਵਾਨਾ, ਕੰਬੋਡੀਆ, ਬਾਰਬੇਡੋਸ, ਜਮਾਇਕਾ, ਮੌਰੀਸ਼ੀਅਸ, ਪਾਕਿਸਤਾਨ ਐਟਸੈਟਰਾ। ਟੋਟਲ 18 ਕੰਟਰੀਜ਼ ਨੇ ਜੋ ਗ੍ਰੇ ਲਿਸਟਡ ਨੇ। ਉਮੀਦ ਹੈ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਸਮਝ ਆਈ ਹੋਏਗੀ, ਕੰਸੈਪਟ ਕਲੀਅਰ ਹੋਇਆ ਹੋਏਗਾ ਕਿ FATF ਕੀ ਹੈ। ਇਹ ਇਨਫੋਰਮੇਸ਼ਨ ਬਹੁਤ ਇੰਪੋਰਟੈਂਟ ਹੈ। ਸੋ ਅਗਰ ਤੁਹਾਨੂੰ ਇਹ ਇਨਫੋਰਮੇਸ਼ਨ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ।